सत श्री अकाल दोस्तों, तुहाडा सारयां दा एक बार फिर तो आई न्यूज़ पंजाब दीआं खबरां विच स्वागत है। तुसी इत्थे हर खबर एक एक करके विस्तार विच जाणोगे, पर उस तो पहला तुहानू सब नू एक बेनती है कि इस वीडियो नू लाइक करो अते पूरा जरूर देखो। आओ जानदे हां अज दी पहली वड्डी खबर। संयुक्त किसान मोर्चे दा नवा ऐलान, 5 जून नू होएगा किसानां वल्लों वड्डा एक्शन। जी हां दोस्तों, तुहानू दस दईए कि 5 जून नू खेती कानूनां दीआं कापियां साड़ संपूर्ण क्रांति दिवस मनाउणगे। संयुक्त किसान मोर्चा ने शनिवार नू कहा कि किसान 5 जून नू भाजपा संसद मैंबरां अते विधायकां दे दफ्तरां दे सामने खेती कानूनां दीआं कापियां साड़ के संपूर्ण क्रांति दिवस मनाया जाएगा। पिछले साल इस दिन केंद्र सरकार वल्लों आर्डिनेंस लागू किए गए सन। आर्डिनेंस लागू होने तो बाद पिछले साल सितंबर विच संसद विच तीनों कानून पास किए गए सी अते बाद विच राष्ट्रपति ने इस ते मोहर लाई सी। केंद्र दे तिने कानूनां नू वापस लए जाण अते अपनियां फसलां लई घट्टो घट समर्थन मुल दी गरंटी दी मंग नू लैके हजारां किसान पिछले साल नवंबर तो ही दिल्ली दीआं सरहदां ते डटे होए हन। बाजार विच जल्द दिखाई देवेगा 100 रुपए दा नवा नोट, जानो खासियत। जी हां दोस्तों, तुहानू दस दईए कि जल्द ही बाजार विच दिखाई देवेगा 100 रुपए दा एक नवा नोट। 100 रुपए दे इस नवे नोट बारे कहा जा रहा है कि यह ना तो फटेगा अते ना ही गलेगा। दरअसल भारतीय रिजर्व बैंक 100 रुपए दा वारनिश नोट जारी करने की तैयारी विच है। रिजर्व बैंक वल्लों अजिहे नोट छापन दा मकसद नोटां नू सुरक्षित बनाउणा है तां जो नोटां दी उम्र वधाई जा सके। रिजर्व बैंक अजे अजमाइश दे आधार ते अजे एक अरब नोट छापन दी तैयारी कर रहा है। ट्रायल दी सफलता तो बाद वर्निश वाले नोट ही बाजार विच उतारे जाणगे अते पुराने नोटां नू हौली हौली सिस्टम विचो खत्म कर दिता जावेगा। जिक्रयोग है कि यह जानकारी रिजर्व बैंक ने अपनी सालाना रिपोर्ट विच दित्ती है। इस समय बाजार विच जामनी रंग दे 100 रुपए दे नोट पहला ही मौजूद हन। RBI ਹੁਣ ਵਾਰਨਿਸ਼ ਦੇ ਨਾਲ 100 ਰੁਪਏ ਦੇ ਨਵੇਂ ਨੋਟ ਜਾਰੀ ਕਰੇਗਾ। ਇਹ ਨੋਟ ਸਿਰਫ ਜਾਮਣੀ ਰੰਗ ਦਾ ਹੋਵੇਗਾ। 100 ਰੁਪਏ ਦੇ ਨਵੇਂ ਨੋਟ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੋਵੇਗੀ ਕਿ ਇਹ ਕਿਸੇ ਤਰੀਕੇ ਨਾਲ ਖਰਾਬ ਨਹੀਂ ਹੋਵੇਗਾ। जे तुहाडे कोल भी जन धन खाता है तां जरूर जान लवो इह लाभ, मुश्किल वेले मिल सकदी है इन्नी रकम। जी हां दोस्तों, तुहानू दस दईए कि मोदी सरकार दी शुरुआत तो ही PM जन धन योजना सुरखियां विच रही है। इस तहत देश दे आम लोकां नू बैंकां विच जन धन खाते खोलण दी सुविधा दित्ती जांदी है। बहुत सारे खाता धारक इस दे फायदे तो अज भी अणजाण हन। भाव कोई भी लाभपात्री जिस दा खाता जन धन योजना दे तहत खोलिया जांदा है अनू बहुत सारे वित्तीय लाभ प्राप्त हुंदे ने। प्रधानमंत्री जन धन योजना दे तहत खुले हरेक खाते दे खाता धारक नू कुल 1.3 लाख रुपए दा लाभ मिलदा है। इस विच दुर्घटना बीमा भी शामिल है। 1 लाख रुपए दे दुर्घटना बीमा ते 30,000 रुपए दा आम बीमा खाता धारक नू दिता जांदा है। खाता धारक नू 30,000 रुपए दिते जांदे हन जदों ओह किसी हादसे दा शिकार हो जांदे ने। इस दे नाल ही हादसे विच उस दी मौत तो बाद 1 लाख रुपए दिते जांदे ने। यानी किसी भी जन धन खाता धारक नू कुल 1.3 लाख रुपए दा लाभ मिलदा है। कोरोना संकट विचकार सरकार ने लोकां दी मदद लई जारी किते 4 हेल्पलाइन नंबर। निजी चैनलां नू कीती इह अपील। जी हां दोस्तों, तुहानू दस दईए कि कोरोना संकट विचकार केंद्र सरकार ने लोकां दी मदद लई 4 हेल्पलाइन नंबर जारी करदिआं निजी TV चैनलां नू अपील कीती है कि ओह राष्ट्रीय पद्धर दे इन्हां 4 हेल्पलाइन नंबरां बारे विच जागरूकता नू वधावा देण। केंद्रीय सूचना ते प्रसारण मंत्रालय ने कहा कि ओह एक टिकर दे रूप विच समय समय तो विशेष रूप तो प्राइम टाइम दौरान इन्हां दे प्रसारण ते विचार कर सकदे ने। इन्हां 4 हेल्पलाइन नंबरां विच सेहत ते परिवार कल्याण मंत्रालय दी राष्ट्रीय हेल्पलाइन गिणती 1075, महिला ते बाल विकास मंत्रालय दा चाइल्ड हेल्पलाइन नंबर 1098 ते समाजिक न्याय ते अधिकारिता मंत्रालय दी सीनियर नागरिक हेल्पलाइन 14567 शामिल है।
ਕੋਰੋਨਾ ਤੇ ਬਲੈਕ ਫੰਗਸ ਮਗਰੋਂ ਨਿੱਕੇ ਬੱਚਿਆਂ ਵਿੱਚ MISC ਨਾਂ ਦੀ ਨਵੀਂ ਬਿਮਾਰੀ ਦਾ ਖਤਰਾ ਵਧਿਆ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੋਰੋਨਾ ਤੇ ਬਲੈਕ ਫੰਗਸ ਮਗਰੋਂ ਬੱਚਿਆਂ ਵਿੱਚ ਮਲਟੀ ਸਿਸਟਮ ਇਨਫਲੇਮੈਂਟਰੀ ਸਿੰਡਰੋਮ ਇਨ ਚਿਲਡਰਨ ਨਾਂ ਦੀ ਨਵੀਂ ਬਿਮਾਰੀ ਕਹਿਰ ਢਾ ਰਹੀ ਹੈ। ਇਸ ਬਿਮਾਰੀ ਦੀ ਲਪੇਟ ਵਿੱਚ ਉਹ ਬੱਚੇ ਆ ਰਹੇ ਨੇ ਜੋ ਕਿ ਕੋਰੋਨਾ ਦੇ ਮਰੀਜ਼ ਰਹਿ ਚੁੱਕੇ ਹਨ ਜਾਂ ਜਿਨ੍ਹਾਂ ਦੇ ਘਰ ਵਿੱਚ ਲੋਕ ਕੋਰੋਨਾ ਪੀੜਿਤ ਹਨ। ਚੰਗੀ ਗੱਲ ਇਹ ਹੈ ਕਿ ਇਲਾਜ ਕਰਵਾਉਣ ਮਗਰੋਂ ਬੱਚੇ ਸਿਹਤਮੰਦ ਹੋ ਰਹੇ ਹਨ। ਜਲੰਧਰ ਜ਼ਿਲ੍ਹੇ ਵਿੱਚ ਇਸ ਸਾਲ ਤੱਕ ਕਰੀਬ 350 ਬੱਚੇ MISC ਦੀ ਗ੍ਰਿਫਤ ਵਿੱਚ ਆ ਚੁੱਕੇ ਹਨ। ਇਸ ਰੋਗ ਸੰਬੰਧੀ ਡਾਕਟਰ ਗੁਰਦੇਵ ਦੀ ਮੰਨੀਏ ਤਾਂ MISC ਬੱਚਿਆਂ ਵਿੱਚ ਕੋਰੋਨਾ ਪੋਜ਼ਿਟਿਵ ਆਉਣ ਤੋਂ ਬਾਅਦ 6 ਤੋਂ 9 ਹਫ਼ਤਿਆਂ ਮਗਰੋਂ ਲੱਛਣ ਜ਼ਾਹਿਰ ਹੁੰਦੇ ਨੇ। ਇਹ ਨਵੀਂ ਬਿਮਾਰੀ ਹੈ, ਇਸ ਲਈ ਮੁਕੰਮਲ ਜਾਣਕਾਰੀ ਮੁਹੱਈਆ ਨਹੀਂ। EPFO ਤੇ ESIC ਦੇ ਮੁਲਾਜ਼ਮਾਂ ਲਈ ਵੱਡਾ ਐਲਾਨ, ਪੈਨਸ਼ਨ ਤੇ ਇੰਸ਼ੋਰੈਂਸ ਦੀਆਂ ਸਹੂਲਤਾਂ ਵਿੱਚ ਇਜਾਫਾ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੇਂਦਰੀ ਕਿਰਤ ਮੰਤਰਾਲੇ ਨੇ ਐਤਵਾਰ ਨੂੰ ਦੇਸ਼ ਦੇ ਕਰੋੜਾਂ ਮੁਲਾਜ਼ਮਾਂ ਲਈ ਵੱਡਾ ਐਲਾਨ ਕੀਤਾ। ਜਿਹੜੇ ਮੁਲਾਜ਼ਮ EPFO ਤੇ ESIC ਤਹਿਤ ਆਉਂਦੇ ਨੇ ਉਹਨਾਂ ਨੂੰ ਕੋਰੋਨਾ ਮਹਾਮਾਰੀ ਨੂੰ ਦੇਖਦੇ ਹੋਏ ਵਾਧੂ ਸਹੂਲਤਾਂ ਦਿੱਤੀਆਂ ਜਾਣਗੀਆਂ। ਜਿਹੜੇ ਮੁਲਾਜ਼ਮ ਇੰਪਲਾਈ ਸਟੇਟ ਇੰਸ਼ੋਰੈਂਸ ਕਾਰਪੋਰੇਸ਼ਨ ਤਹਿਤ ਆਉਂਦੇ ਨੇ ਉਹਨਾਂ ਦੇ ਅਸ਼ਿਰਤਾ ਨੂੰ ਵੀ ਪੈਨਸ਼ਨ ਦਿੱਤੀ ਜਾਵੇਗੀ। ਜੇਕਰ ਕਿਸੇ ESIC ਤੋਂ ਇੰਸ਼ੋਰਡ ਮੁਲਾਜ਼ਮ ਦੀ ਮੌਤ ਕੋਰੋਨਾ ਮਹਾਮਾਰੀ ਕਾਰਨ ਹੁੰਦੀ ਹੈ ਤਾਂ ਉਸ ਦੇ ਅਸ਼ਿਰਤਾ ਨੂੰ ਪੈਨਸ਼ਨ ਦਿੱਤੀ ਜਾਵੇਗੀ। ਉਹ ਮੁਲਾਜ਼ਮ ਜਿਸ ਕੰਪਨੀ ਵਿੱਚ EPFO ਤਹਿਤ ਇੰਪਲਾਈ ਡਿਪੋਜ਼ਿਟ ਲਿੰਕਡ ਇੰਸ਼ੋਰੈਂਸ ਸਕੀਮ ਨਾਲ ਜੁੜਿਆ ਹੋਵੇਗਾ ਦੇ ਸਮ ਅਸ਼ਿਰਡ ਨੂੰ 6 ਲੱਖ ਰੁਪਏ ਤੋਂ ਵਧਾ ਕੇ 7 ਲੱਖ ਰੁਪਏ ਕਰ ਦਿੱਤਾ ਗਿਆ ਹੈ। ESIC ਤਹਿਤ ਇੰਸ਼ੋਰਡ ਮੁਲਾਜ਼ਮਾਂ ਲਈ ਹੁਣ ਤੱਕ ਪੈਨਸ਼ਨ ਨਿਯਮ ਕੁਝ ਹੋਰ ਸੀ। ਹੁਣ ਤੱਕ ਅਸ਼ਿਰਤ ਨੂੰ ਉਦੋਂ ਪੈਨਸ਼ਨ ਮਿਲਦੀ ਹੈ ਜਦੋਂ ESIC ਦੇ ਇੰਸ਼ੋਰਡ ਮੁਲਾਜ਼ਮ ਦੀ ਕੰਮ ਦੌਰਾਨ ਮੌਤ ਹੁੰਦੀ ਹੈ ਜਾਂ ਕੋਈ ਵੱਡਾ ਹਾਦਸਾ ਹੋ ਜਾਂਦਾ ਹੈ। ਰੇਲਵੇ ਵਿੱਚ ਨਿਕਲੀਆਂ ਬੰਪਰ ਨੌਕਰੀਆਂ, 10ਵੀਂ ਪਾਸ ਨੌਜਵਾਨ ਇਸ ਵੈਬਸਾਈਟ ਤੋਂ ਕਰੋ ਅਪਲਾਈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੱਛਮ ਰੇਲਵੇ ਮੁੰਬਈ ਨੇ ਅਪ੍ਰੈਂਟਿਸ ਦੇ 3591 ਅਹੁਦਿਆਂ ਉੱਤੇ ਭਰਤੀ ਲਈ ਅਰਜ਼ੀਆਂ ਮੰਗੀਆਂ ਹਨ। ਚੋਣ ਪ੍ਰਕਿਰਿਆ ਰਾਹੀਂ ਮੁੰਬਈ, ਅਹਿਮਦਾਬਾਦ, ਵਡੋਦਰਾ ਸਣੇ 13 ਡਿਵੀਜ਼ਨਾਂ ਵਿੱਚ ਇਲੈਕਟ੍ਰੀਸ਼ੀਅਨ, ਕਾਰਪੇਂਟਰ, ਇਲੈਕਟ੍ਰੋਨਿਕ, ਮਕੈਨਿਕ, ਪੇਂਟਰ ਆਦਿ ਦੇ ਅਹੁਦਿਆਂ ਉੱਤੇ ਨਿਯੁਕਤੀ ਕੀਤੀ ਜਾਵੇਗੀ। 25 ਮਈ ਤੋਂ ਅਪਲਾਈ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ ਘੱਟ 50% ਅੰਕਾਂ ਨਾਲ 10ਵੀਂ ਪਾਸ ਕਰਨ ਵਾਲੇ ਉਮੀਦਵਾਰ ਰੇਲਵੇ ਦੀ ਅਧਿਕਾਰਿਤ ਵੈਬਸਾਈਟ www.rrc.com ਉੱਤੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੀ ਸ਼ੁਰੂਆਤੀ ਤਰੀਕ 25 ਮਈ 2021 ਹੈ। ਅਪਲਾਈ ਕਰਨ ਦੀ ਆਖਰੀ ਤਰੀਕ 24 ਜੂਨ 2021 ਹੈ। ਫੀਸ ਅਪਲਾਈ ਕਰਨ ਵਾਲੇ ਉਮੀਦਵਾਰਾਂ ਨੂੰ 100 ਰੁਪਏ ਬਤੌਰ ਫੀਸ ਜਮ੍ਹਾਂ ਕਰਨੇ ਹੋਣਗੇ। ਉਮੀਦਵਾਰ ਦੀ ਉਮਰ 18 ਸਾਲ ਤੋਂ ਜ਼ਿਆਦਾ ਤੇ 24 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਇੱਕ ਹੀ ਸ਼ਰਤ ਤੇ ਵਾਪਸ ਹੋ ਸਕਦੇ ਕਿਸਾਨ, ਜਦੋਂ 3 ਕਾਨੂੰਨ ਹੋਣਗੇ ਰੱਦ, ਰਾਕੇਸ਼ ਟਿਕੈਤ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਜਿੱਥੇ ਦੇਸ਼ ਵਿੱਚ ਕੋਰੋਨਾ ਵਾਇਰਸ ਦਾ ਕਹਿਰ ਜਾਰੀ ਹੈ, ਉੱਥੇ ਹੀ ਦੂਜੇ ਪਾਸੇ ਦਿੱਲੀ ਦੇ ਬਾਰਡਰਾਂ ਦੇ ਕਿਸਾਨ ਪਿਛਲੇ 6 ਮਹੀਨਿਆਂ ਤੋਂ ਧਰਨਾ ਪ੍ਰਦਰਸ਼ਨ ਕਰ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਇਨ੍ਹਾਂ ਕਾਲੇ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੀ, ਉਹ ਇਹ ਪ੍ਰਦਰਸ਼ਨ ਜਾਰੀ ਰੱਖਣਗੇ। ਇਸ ਮਾਮਲੇ ਵਿੱਚ ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਵੀ ਦੁਹਰਾਇਆ ਹੈ ਕਿ ਜਦੋਂ ਤੱਕ ਇਹ 3 ਖੇਤੀਬਾੜੀ ਕਾਨੂੰਨਾਂ ਨੂੰ ਵਾਪਸ ਨਹੀਂ ਲਿਆ ਜਾਂਦਾ, ਉਹ ਦਿੱਲੀ ਦੇ ਬਾਰਡਰਾਂ ਤੋਂ ਪਿੱਛੇ ਨਹੀਂ ਹਟਣਗੇ ਅਤੇ ਨਾ ਹੀ ਘਰ ਪਰਤਣਗੇ। ਇਸ ਸੰਬੰਧੀ ਉਹਨਾਂ ਨੇ ਟਵੀਟ ਕਰਦਿਆਂ ਲਿਖਿਆ, ਕਿਸਾਨ ਦਿੱਲੀ ਦੀਆਂ ਸਰਹੱਦਾਂ ਨੂੰ ਛੱਡਣ ਵਾਲੇ ਨਹੀਂ ਹਨ। ਕਿਸਾਨ ਸਿਰਫ ਇੱਕ ਹੀ ਸ਼ਰਤ ਤੇ ਵਾਪਸ ਜਾ ਸਕਦੇ ਨੇ, 3 ਕਾਨੂੰਨਾਂ ਨੂੰ ਰੱਦ ਕਰ ਦਿਓ ਅਤੇ MSP ਤੇ ਇੱਕ ਕਾਨੂੰਨ ਬਣਾ ਦਿਓ। ਰਾਕੇਸ਼ ਟਿਕੈਤ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਕਿਸਾਨੀ ਤੇ ਕਾਰਵਾਈ ਕੀਤੀ ਗਈ ਤਾਂ ਉਹ ਅੰਦੋਲਨ ਨੂੰ ਹੋਰ ਤੇਜ਼ ਕਰਨਗੇ।
ਪੰਜਾਬ ਪੁਲਿਸ ਵਿੱਚ ਨੌਕਰੀ ਕਰਨ ਦਾ ਸੁਨਹਿਰੀ ਮੌਕਾ। 12ਵੀਂ ਪਾਸ ਉਮੀਦਵਾਰ ਕਰ ਸਕਦੇ ਨੇ ਅਪਲਾਈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਜਲਦ ਹੀ ਕਾਂਸਟੇਬਲ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕਰਨ ਜਾ ਰਹੀ ਹੈ। ਇਹ ਨੋਟੀਫਿਕੇਸ਼ਨ punjabpolice.gov.in ਤੇ ਜਾਂ ਫਿਰ ਮੁੱਖ ਸਮਾਚਾਰ ਪੱਤਰਾਂ ਵਿੱਚ ਹੋਵੇਗੀ। ਫਿਲਹਾਲ ਪੰਜਾਬ ਪੁਲਿਸ ਨੇ ਨੋਟੀਫਿਕੇਸ਼ਨ ਆਪਣੇ ਫੇਸਬੁੱਕ ਹੈਂਡਲ ਤੇ ਜਾਰੀ ਕੀਤੀ ਹੈ। ਨਾਲ ਹੀ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਹੈ ਕਿ ਉਹ ਅਧਿਕਾਰਿਤ ਨੋਟੀਫਿਕੇਸ਼ਨ ਦਾ ਇੰਤਜ਼ਾਰ ਕਰੋ। ਸ਼ੋਰਟ ਨੋਟਿਸ ਅਨੁਸਾਰ ਪੰਜਾਬ ਪੁਲਿਸ ਨੌਜਵਾਨਾਂ ਅਤੇ ਕੁੜੀਆਂ ਨੂੰ ਕਾਂਸਟੇਬਲ ਦੇ ਰੂਪ ਵਿੱਚ ਭਰਤੀ ਕਰਨ ਜਾ ਰਹੀ ਹੈ। ਸਹੀ ਵੇਰਵੇ ਲਈ ਉਮੀਦਵਾਰਾਂ ਨੂੰ ਭਰਤੀ ਵਿਗਿਆਪਨ ਦੇਖਣਾ ਹੋਵੇਗਾ। ਵੁਹਾਨ ਦੀ ਲੈਬ ਵਿੱਚ ਚੀਨੀ ਵਿਗਿਆਨੀਆਂ ਨੇ ਹੀ ਬਣਾਇਆ ਸੀ ਕੋਰੋਨਾ ਵਾਇਰਸ। ਨਵੇਂ ਅਧਿਐਨ ਵਿੱਚ ਕੀਤਾ ਗਿਆ ਸਨਸਨੀਖੇਜ਼ ਦਾਵਾ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੋਰੋਨਾ ਵਾਇਰਸ ਦੀ ਉਤਪਤੀ ਦਾ ਪਤਾ ਲਾਉਣ ਲਈ ਦੁਬਾਰਾ ਜਾਂਚ ਦੀ ਵੱਧਦੀ ਮੰਗ ਦਰਮਿਆਨ ਇੱਕ ਨਵੇਂ ਅਧਿਐਨ ਵਿੱਚ ਸਨਸਨੀਖੇਜ਼ ਦਾਵਾ ਕੀਤਾ ਗਿਆ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਇਸ ਵਾਇਰਸ ਨੂੰ ਚੀਨ ਦੇ ਵਿਗਿਆਨੀਆਂ ਨੇ ਵੁਹਾਨ ਦੀ ਲੈਬ ਵਿੱਚ ਹੀ ਤਿਆਰ ਕੀਤਾ ਸੀ। ਇਸ ਤੋਂ ਬਾਅਦ ਇਸ ਵਾਇਰਸ ਨੂੰ ਰਿਵਰਸ ਇੰਜੀਨੀਅਰਿੰਗ ਵਰਜਨ ਨਾਲ ਲੁਕਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਇਹ ਲੱਗੇ ਕਿ ਕੋਰੋਨਾ ਵਾਇਰਸ ਚਮਗਿੱਦੜ ਤੋਂ ਕੁਦਰਤੀ ਰੂਪ ਵਿੱਚ ਵਿਕਸਿਤ ਹੋਇਆ ਹੈ। ਬਰਤਾਨੀਆ ਦੇ ਪ੍ਰੋਫੈਸਰ ਐਂਗਸ ਡਲਗਲਿਸ਼ ਤੇ ਨਾਰਵੇ ਦੇ ਵਿਗਿਆਨੀ ਡਾਕਟਰ ਬਿਰਗਰ ਸੁਰੇਨ ਸੇਨ ਵੱਲੋਂ ਕੀਤੇ ਗਏ ਨਵੇਂ ਅਧਿਐਨ ਵਿੱਚ ਚੀਨ ਵਿਰੁੱਧ ਸ਼ੱਕ ਹੋਰ ਡੂੰਘਾ ਹੋ ਗਿਆ ਹੈ। ਅਧਿਐਨ ਦੇ ਹਵਾਲੇ ਨਾਲ ਕਿਹਾ ਗਿਆ ਹੈ ਕਿ ਇਸ ਦੇ ਕੋਈ ਸਬੂਤ ਨਹੀਂ ਹਨ ਕਿ ਨੋਵੇਲ ਕੋਰੋਨਾ ਵਾਇਰਸ SARS-CoV-2 ਵਾਇਰਸ ਕੁਦਰਤੀ ਰੂਪ ਨਾਲ ਪੈਦਾ ਹੋਇਆ ਹੈ। ਦੋਸਤੋ, ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।